हाँ जी, सत श्री अकाल जी, की हाल चाल, होर कैमो सारे थोड़े सब दे प्यार करके तुसीं साडी इंस्टाग्राम रील ते साडी इंटरव्यू नूं बहुत सदा बहुत ज़्यादा प्यार ते हंगारा दित्ता। सो उन्हां दे करके आपां थोड़े वास्ते नवें नवें ब्लॉग लैके आया करांगे, ठीक है जी। ते साडे चैनल नूं तुसीं कर लो सबसक्राइब। सो अज आपां अपना पहला ब्लॉग शुरुआत करांगे महाराज दे आशीर्वाद तो। ते पहला ब्लॉग अपना होएगा जी नानकसर गुरद्वारा, बाबा आनंद सिंह जी, बाबा ईश्वर सिंह तप स्थान, ठीक है जी। आपां शुरू करांगे बाबा जी दे जन्म स्थान पिंड शेरपुर कलां तो, ठीक है जी। हाँ जी, साध संगत जी, आप पहुँच गया बाबा जी तप स्थान शेरपुर कलां विखे। आओ जी, थोनों करवाइए गुरद्वारा साहब के दर्शन। आ जाओ जी। हाँ जी, साध संगत जी, बाबे का जन्म स्थान शेरपुर कलां जो कि जगराओं तो 6-7 किलोमीटर की दूरी पर है। इस स्थान पर बाबा जी का जन्म माता सदा कौर जी के कुखों ते पिता जय सिंह जी के घर 13 कत्तक 1870 बाबे का प्रकाश होया, तकरीबन सवेर के 1:15 बजे के टाइम। सो इस दिन बड़ा शरदा ना संगत इस दिन मनाती है जी, तो आतिशबाजियां होंदिया ने, तो प्रोग्राम होंगे ने खंड पाठ साहब, तो बहुत संगत दूरों दूर नेड़े चल के हाजरियां लवादियां ने। अते इस स्थान पर एक भूरा साहब भी बनया हुआ जिस दे दर्शन माघ के महीने करवाए जाते हैं साध संगत जी। सो आप जी देख रहे हो, कर रहे हो बाबा जी के दर्शन। हाँ जी, इस स्थान पर बाबा जी के जन्म दिहाड़े समय अखंड पाठों दी कोतरियां चलाईया जांदियां हन जो कि तुसीं दर्शन कर रहे हो जी। हाँ जी, साध संगत जी, इस तो बाद चलांगे आपां बाबा जी तप स्थान नानकसर कलेरां विखे। सो वीडियो नाल जुड़े रहो एंड तक जी। अते साध संगत जी, मोटीवेशन देने लई वीडियो नूं करियो जरूर लाइक, कमेंट ते वध तों वध शेयर जी, तां कि सब संगत दा दर्शन कर सकन जी। सो हुण आप जी दर्शन कर रहे हो बाबा जी दे माता जी, माता सदा कौर जी। धन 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 जन आया जिस प्रसाद सब जगत तराया, धन माता सदा कौर जी अते धन पिता जय सिंह जी। सो इस हाल में संगत जुड़ बैठदियां हन। ਮੋਗਾ ਤੋਂ ਲੁਧਿਆਣਾ ਰੋਡ 'ਤੇ ਸਥਿਤ ਗੁਰਦੁਆਰਾ ਨਾਨਕਸਰ ਕਲੇਰਾਂ ਜੋ ਕਿ ਜਗਰਾਓਂ ਤੋਂ 6 ਕਿਲੋਮੀਟਰ ਦੀ ਦੂਰੀ 'ਤੇ ਸਥਿਤ ਹੈ ਜੀ। ਸਾਧ ਸੰਗਤ ਜੀ, ਆਓ ਕਰੀਏ ਆਪਾਂ ਦਰਸ਼ਨ, ਲੈ ਚੱਲਦੇ ਆਪਾਂ ਤੁਹਾਨੂੰ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ। ਹਾਂਜੀ ਲੋਕ ਜੀ, ਹੁਣ ਆਪਾਂ ਪਹੁੰਚ ਚੁੱਕਿਆ ਤਪ ਸਥਾਨ ਬਾਬਾ ਨਾਨਕ ਸਿੰਘ, ਬਾਬਾ ਈਸ਼ਵਰ ਸਿੰਘ ਤਪ ਸਥਾਨ ਨਾਨਕਸਰ ਕਲੇਰਾਂ ਵਿਖੇ। ਸੋ ਅੱਜ ਤੁਹਾਨੂੰ ਕਰਾਈਏ ਆਪਾਂ ਦਰਸ਼ਨ, ਨਾ ਤੁਹਾਨੂੰ ਕਰਾਵਾਂਗੇ ਇਤਿਹਾਸ ਦੇ ਬਾਰੇ ਥੋੜ੍ਹਾ ਜਿਹਾ ਜਾਣੂ, ਅਤੇ ਆਓ ਜੀ ਚੱਲੀਏ। ਹਾਂਜੀ, ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਦੀ ਇਮਾਰਤ ਜੋ ਕਿ ਬਾਬਾ ਜੀ ਦੇ ਆਉਣ ਦੇ ਸਮੇਂ ਤੋਂ ਪਹਿਲਾਂ ਇੱਥੇ ਜੰਗਲ ਹੁੰਦਾ ਸੀ ਅਤੇ ਬਾਬਾ ਜੀ ਨੇ ਆ ਕੇ ਇੱਥੇ ਰੰਗ ਭਾਗ ਲਾਏ ਅਤੇ ਹੁਣ ਦੂਰੋਂ ਨੇੜਿਓਂ ਸੰਗਤਾਂ ਚੱਲ ਕੇ ਆ ਕੇ ਆਪਣੀਆਂ ਹਾਜ਼ਰੀਆਂ ਲਵਾਉਂਦੀਆਂ ਹਨ ਅਤੇ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। हाँ जी संगत जी, जिस स्थान के तुसी दर्शन कर रहे हो पूर्णमासी तो बाद बाबा जी इत्थों ही संगत नूं आग्या बख्शिया करदे सन अते संगतां पूर्णमासी नूं अपनियां हाजरियां लवा के खुशियां प्राप्त करके जांदियां सन। अज भी वो परंपरा इसे तरह बरकरार है। पूर्णमासी की रात नूं हर पुन्निया लगती है जी। अखंड पाठ के भोग उपरंत शाम समय कीर्तन दरबार सजदे हन, विचारां हुंदियां हन ਅਤੇ ਅੰਮ੍ਰਿਤ ਵੇਲੇ 3 ਵਜੇ ਦੇਗ ਵਰਤਦੀ ਹੈ ਅਤੇ ਸੰਗਤਾਂ ਆਗਿਆ ਲੈ ਕਰਕੇ ਆਪਣੇ ਆਪਣੇ ਘਰਾਂ ਨੂੰ ਚਾਲੇ ਪਾਉਂਦੀਆਂ ਹਨ ਜੀ। ਇਹ ਸਥਾਨ ਹੈ ਜੀ ਬਾਬਾ ਜੀ ਜਿੱਥੇ ਸੰਗਤਾਂ ਤੋਂ ਨੀਵੇਂ ਹੋ ਕੇ ਬੈਠ ਕੇ ਹਾਜ਼ਰੀ ਲਵਾਉਂਦੇ ਸਨ ਅਤੇ ਇਹ ਸਥਾਨ 'ਤੇ ਬਾਬਾ ਈਸ਼ਰ ਸਿੰਘ ਜੀ ਬੈਠਦੇ ਸਨ ਜੀ। ਸੰਗਤ ਜੀ ਕਰੋ ਦਰਸ਼ਨ ਜੀ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ। ਅਤੇ ਹੁਣ ਆਪ ਦੇਖ ਰਹੇ ਹੋ ਜੀ ਜੋ ਕਿ ਲੰਗਰ ਹੈ, ਲੰਗਰ ਸੰਗਤ ਜੀ ਇਸ ਗੁਰਦੁਆਰਾ ਸਾਹਿਬ ਵਿਖੇ ਨਹੀਂ ਪੱਕਦਾ ਜੋ ਕਿ ਆਸ ਪਾਸ ਦੇ ਪਿੰਡਾਂ ਵਿੱਚੋਂ ਸੰਗਤਾਂ ਲੈ ਕਰਕੇ ਆਉਂਦੀਆਂ ਹਨ ਅਤੇ ਹਾਜ਼ਰੀਆਂ ਲਵਾਉਂਦੀਆਂ ਹਨ।
ਅਤੇ ਕੋਈ ਵੀ ਇਸ ਗੁਰੂ ਘਰ ਤੋਂ ਕਦੇ ਵੀ ਭੁੱਖਾ ਨਹੀਂ ਮੁੜਿਆ ਜੀ। ਹਾਂਜੀ, ਹੁਣ ਤੁਹਾਨੂੰ ਆਪਾਂ ਦਰਸ਼ਨ ਕਰਵਾਵਾਂਗੇ ਬਾਰਾਂਦਰੀ ਸ਼ੀਸ਼ ਮਹਿਲ। ਇਸ ਜਗ੍ਹਾ 'ਤੇ ਬਾਬਾ ਜੀ ਨੇ ਚੋਲਾ ਬਦਲ ਕੇ ਸੱਚਖੰਡ ਨੂੰ ਚਲੇ ਗਏ ਸਨ ਅਤੇ ਬਾਬਾ ਜੀ ਦੇ ਆਖਰੀ ਸਮੇਂ ਬਾਬਾ ਈਸ਼ਰ ਸਿੰਘ ਜੀ ਬਾਬਾ ਜੀ ਦੀ ਹਜ਼ੂਰੀ ਵਿੱਚ ਸਨ ਅਤੇ ਬਾਬਾ ਆਨੰਦ ਸਿੰਘ ਜੀ ਬਾਬਾ ਈਸ਼ਰ ਸਿੰਘ ਜੀ ਨੂੰ ਬੜਿਆਈਆਂ ਅਤੇ ਖੁਸ਼ੀਆਂ ਬਖਸ਼ ਕੇ ਸਦਾ ਲਈ ਸੱਚਖੰਡ ਵਿੱਚ ਚਲੇ ਗਏ ਸਨ। ਸਾਧ ਸੰਗਤ ਜੀ, ਕਰੋ ਜੀ ਦਰਸ਼ਨ ਸ਼ੀਸ਼ ਮਹਿਲ ਜੀ ਦੇ। ਸੋ ਇਸ ਸ਼ੀਸ਼ ਮਹਿਲ ਜੀ ਦੇ ਅੱਗੇ ਸੰਗਤਾਂ ਬੈਠ ਕਰਕੇ ਪਾਠ ਕਰਦੀਆਂ ਹਨ, ਬਾਣੀ ਪੜ੍ਹਦੀਆਂ ਹਨ, ਬਾਣੀ ਦੇ ਪ੍ਰਵਾਹ ਇੱਥੇ ਚੱਲਦੇ ਰਹਿੰਦੇ ਹਨ ਜੀ। ਜੋ ਵੀ ਸੰਗਤਾਂ ਵੀਡੀਓ ਨਾਲ ਜੁੜੀਆਂ ਹਨ, ਜ਼ਰੂਰ ਆ ਕਰਕੇ ਗੁਰੂ ਘਰ ਦੇ ਦਰਸ਼ਨ ਕਰੋ, ਖੁਸ਼ੀਆਂ ਪ੍ਰਾਪਤ ਕਰੋ ਅਤੇ ਹਾਜ਼ਰੀਆਂ ਲਵਾਓ ਜੀ। ਸੁਖ ਤੇਰਾ ਜਿਉਂ ਰੱਖੋ ਤਿਉਂ ਰਹੀਐ ਸੁਖ ਤੇਰਾ। ਹਾਂਜੀ ਸੰਗਤ ਜੀ, ਹੁਣ ਆਪਾਂ ਚੱਲਾਂਗੇ ਅਸਥਾਨ ਗਾਗਰ ਸਾਹਿਬ, ਜਿੱਥੇ ਕਿ ਤੁਸੀਂ ਦਰਸ਼ਨ ਕਰੋਗੇ ਗੁਰੂ ਗ੍ਰੰਥ ਸਾਹਿਬ ਜੀ ਦੇ ਅਤੇ ਇਸ ਅਸਥਾਨ 'ਤੇ ਲੜੀਵਾਰ ਪਾਠ ਚੱਲਦੇ ਰਹਿੰਦੇ ਹਨ। ਸੋ ਸੰਗਤਾਂ ਆਪਣੀਆਂ ਸ਼ਰਧਾ ਮੁਤਾਬਿਕ ਇਸ ਅਸਥਾਨ 'ਤੇ ਆਪਣੇ ਅਖੰਡ ਪਾਠ ਕਰਵਾ ਸਕਦੀਆਂ ਹਨ ਜੀ। ਕਰੋ ਜੀ ਦਰਸ਼ਨ। ਸਜਨ ਸਵੇਰੇ ਤੁਮਰੀ ਸ਼ਰਨ ਤੁਮਾਰੀ ਆਸ ਤੁਮ ਹੀ ਸਜਨ ਸਵੇਰੇ। ਹਾਂਜੀ ਸੰਗਤ ਜੀ, ਇਹ ਹੈ ਸਥਾਨ ਜੀ ਭੋਲਾ ਸਾਹਿਬ, ਜਿੱਥੇ ਕਿ ਬਾਬਾ ਆਨੰਦ ਸਿੰਘ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਸਨ। ਸੋ ਆਓ ਹੁਣ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਕੀਰਤਨ ਦਰਬਾਰ, ਜਿੱਥੇ ਕਿ ਸੰਗਤਾਂ ਸਵੇਰੇ ਸ਼ਾਮ ਆਪਣੀਆਂ ਹਾਜ਼ਰੀਆਂ ਲਵਾਉਂਦੀਆਂ ਹਨ ਅਤੇ ਕੀਰਤਨ ਦੇ ਪ੍ਰਵਾਹ ਚੱਲਦੇ ਹਨ। ਕਥਾ ਕੀਰਤਨ ਹਰ ਰੋਜ਼ ਹੁੰਦਾ ਹੈ ਜੀ। ਸੋ ਕਰੋ ਜੀ ਦਰਸ਼ਨ ਸਾਧ ਸੰਗਤ ਜੀ, ਲਵਾਓ ਜੀ ਹਾਜ਼ਰੀ। ਹਾਂਜੀ ਸੰਗਤ ਜੀ, ਜੇਕਰ ਕੋਈ ਭੁੱਲ ਚੁੱਕ ਹੋਈ ਹੋਵੇ, ਕੁਛ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸੋ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਕਰਵਾਵਾਂਗੇ ਤੁਹਾਨੂੰ ਅੱਗੇ ਵੀ ਆਪਾਂ ਬਾਬਾ ਈਸ਼ਰ ਸਿੰਘ ਜੀ ਦਾ ਪ੍ਰਸਥਾਨ ਦੇ ਦਰਸ਼ਨ ਜੀ। ਹਾਂਜੀ ਸਾਧ ਸੰਗਤ ਜੀ, ਜੋ ਕਿ ਤੁਸੀਂ ਦੇਖ ਰਹੇ ਹੋ, ਇਸ ਜਗ੍ਹਾ 'ਤੇ ਬਾਬਾ ਆਨੰਦ ਸਿੰਘ ਜੀ ਇਸ਼ਨਾਨ ਕਰਿਆ ਕਰਦੇ ਸਨ ਅਤੇ ਹਜ਼ੂਰੀ ਵਿੱਚ ਬਾਬਾ ਈਸ਼ਰ ਸਿੰਘ ਜੀ ਹੋਇਆ ਕਰਦੇ ਸਨ, ਜਿਨ੍ਹਾਂ ਨੇ ਕਿ ਬੜੀ ਬਹੁਤ ਹੀ ਜ਼ਿਆਦਾ ਧਨ ਕਮਾਈ ਕਹਿ ਲਈਏ, ਹੈ ਨਾ, ਧਨ ਕਮਾਈ ਬਾਬਾ ਈਸ਼ਰ ਸਿੰਘ ਜੀ ਦੀ, ਬਾਬਾ ਜੀ ਦੀ ਸੇਵਾ ਕੀਤੀ ਜੀ। ਇਹ ਹੈ ਜੀ ਤਾਪਸ ਸਥਾਨ ਬਾਬਾ ਈਸ਼ਰ ਸਿੰਘ ਜੀ। ਕਰੋ ਜੀ ਦਰਸ਼ਨ। ਅਤੇ ਸਾਧ ਸੰਗਤ ਜੀ, ਇੱਕ ਗੱਲ ਹੋਰ ਤੁਹਾਨੂੰ ਦੱਸ ਦਈਏ, ਇਸ ਗੁਰਦੁਆਰਾ ਸਾਹਿਬ ਦੀ ਖਾਸ ਗੱਲ ਕਿ ਇਸ ਜਗ੍ਹਾ 'ਤੇ ਮਾਇਆ ਦਾ ਮੱਥਾ ਕਿਸੇ ਵੀ ਜਗ੍ਹਾ 'ਤੇ ਨਹੀਂ ਟਿਕਦਾ ਜੀ, ਕਿਉਂਕਿ ਬਾਬਾ ਜੀ ਮਾਇਆ ਤੋਂ ਆਪਣੇ ਜੀਵਨ ਵਿੱਚ ਪਰੇ ਹੀ ਦੂਰ ਹੀ ਰਹੇ ਹਨ ਅਤੇ ਇਸ ਸਥਾਨ 'ਤੇ ਮਾਇਆ ਦਾ ਮੱਥਾ ਬਿਲਕੁਲ ਨਹੀਂ ਟਿਕਦਾ ਜੀ। ਤੁਸੀਂ ਪ੍ਰਸ਼ਾਦ ਕੋਈ ਵੀ ਲੈ ਕਰਕੇ ਆ ਸਕਦੇ ਹੋ ਅਤੇ ਜ਼ਿਆਦਾਤਰ ਇੱਥੇ ਮਿਸ਼ਰੀ ਦਾ ਪ੍ਰਸ਼ਾਦ ਹੀ ਲੈ ਕੇ ਆਉਂਦੀ ਹੈ ਸੰਗਤ। ਸੋ ਆਪ ਆਪਣੀ ਸ਼ਰਧਾ ਨਾਲ ਕੋਈ ਵੀ ਪ੍ਰਸ਼ਾਦ ਲੈ ਕੇ ਆ ਸਕਦੇ ਹੋ ਜੀ। ਹਾਂਜੀ ਸਾਧ ਸੰਗਤ ਜੀ, ਇਹ ਹੈ ਜੀ ਵਾਹਿਗੁਰੂ ਨਿਵਾਸ, ਜੋ ਕਿ ਲੰਗਰ ਹਾਲ ਹੈ ਵੀ ਹੈ ਜੀ। ਇਹ ਹੈ ਜੀ ਧੰਨ ਧੰਨ ਬਾਬਾ ਸਾਧੂ ਸਿੰਘ ਜੀ ਦੀ ਜਗ੍ਹਾ ਜੀ, ਜਿਨ੍ਹਾਂ ਨੇ ਕਿ ਬਾਬਾ ਜੀ ਦੀ ਸੇਵਾ ਕੀਤੀ ਸੀ ਬਾਬਾ ਈਸ਼ਰ ਸਿੰਘ ਜੀ ਸਮੇਂ ਤੋਂ ਜੀ। ਸੋ ਇਹ ਹੈ ਜੀ ਲੰਗਰ ਹਾਲ ਜੀ। ਆਪੇ ਨਾਮ ਜਪਾਵੇ ਆਪੇ ਨਾਮ ਜਪਾ
हाँ जी साध संगत जी, नानकसर रेलवे स्टेशन भी है जो कि फिरोजपुर लुधियाना ना लिंक है जी। हाँ जी, वीडियो की करांगे समाप्ति। वाहिगुरू जी का खालसा, वाहिगुरू जी की फतेह।